इब्तदा है रब्बे जलील के बाबरकत नाम से, जो दिलों के भेद खूब जानता है। देखते आंखों सुनते कानों, आपको अहमद शबीर का सलाम पहुंचे। दोस्तों आयतों को पहचाना लाल इंसान को आयतों को शामिल रखने हैं। आज भी अपनी कहानी का जोड़ा उनवान है वो है दो बुद्धा के असर नहीं होते, कोई तुकमा का भी असर आते। एक कुम्हार से एक कुम्हारी की आपस में बहस चलती पी आई। कुम्हार कहते कि दो बुद्धा के असर आने, लेकिन कुम्हारी की बहस ये आई लेकिन कोई तुकमा का भी असर आता है। इन्हों की बहस के एक बादशाह की बेगम जी बागीचे के सैर कर आई वधी आई, वह भी ये बहस सुनती खड़ी आई। उस वापस मंगते बादशाह को आख है कि इस तरीके कुम्हार कहते कि दुद्ध बुद्धा के असर आने, लेकिन जी कुम्हारी है वह आख को कोई तुकमा का भी असर आता, तुसा क्या दे। बादशाह आख को सिर्फ दुद्ध बुद्धा का असर आता, तुकमा के गाल जोड़ा है ना असर वो गाल गलत है। बादशाह जी बेगम आई उस वाकई यह गल है उस ना मेरे मुताबिक दो बुद्धा के असर होने, लेकिन कुछ तुकमा का भी असर आता है। उस आखा तू यही गल कर। बादशाह को आखन लगी मैं कोई वर्के दो तहरीर बना ते कि दो बुद्धा का असर होने, तुकमा का असर कह नहीं आता। बादशाह लिख तेड़ी थी जी बादशाह के घर वाली आई, उस तहरीर लुकात रख दी थी। उस अपनी दाई को सदा भी जिन्हें भी मैं हमला होव, ठीक है, मेरा बाल तो कुम्हारी के बाल के नाल तब्दील करना। कुछ वार ई थी कि बादशाह जी घर वाली है वह हमला थी गई, उम्मीद के नाल थी गई। जी कुम्हारी आई वह भी उम्मीद के नाल थी गई। उस दाई को आखा कि जेड़े भी डिलीवरी का टाइम आए तो बाल बदला रहे हैं कै ना कै तरीके। उस आखिर चलो ठीक है, बाई चांस खुदा का करना यह थी कि जे जमारा बादशाह के घर बेटा जमा हूँ, जमारा कुम्हार के घर भी बेटा जम पिया। उस जी दाई उस हाथ की सफाई दिखाई तो बादशाह का पुत्र कुम्हारा घर तो कुम्हारा का घोर पुत्र बादशाह के घर तब्दील करी। तो वक्त आई बदलता रहा, जेल पांच छह साल का बाल थी जरा बादशाह के घर कुम्हार का बाल आई। बादशाह जेल कोई पढ़न भेजे वो तो पढ़न को निकलता है तो खोतों के पिछले लग पाता है, खोते पकड़न पैदा है। बादशाह बड़ा परेशान थी उस आखा भी मैं एक बादशाह ही जमनी पढ़ने बाद तो खोतों के पिछू मैं लगा उड़े जरा बादशाह का पुत्र है कुम्हारा के घर वो जेहले पढ़न भी जेने वो पढ़ते आता है तो कोई आदन तो खोतन रले वन वो उन्द्र दिलचस्पी नहीं रखे वो ही बड़े परेशान हैं भी कल के असी सारे वाले धंधा ही करना है। दूहे घर परेशान चलते पे एक मारा कुम्हार उस बाल को खेने जरा बादशाह का बाल कुम्हारा के घर है वो कोई आदन तू वन माल चरावा। वो जेल माल चरावन गया तो वन तो उत्थे बह गया तो सारा चरवाओं को खेंदा तो यार तुम सारे परेशान क्यों था वजर के आप ही ना करूँ कि माल सारा का कट्ठा च करूँ तो एक ड्यूटी लूँ तो बह जे दह सुकून करें जेल शाम को वैसों सारे दह आप आपका माल वंडासूँ तो वैसे बही दुमारा वाल बह ड्यूटी ले सूँ ना कि यार इतनी जिंदगी गुजर गई सारे जहन के ख्याल आए क्या नहीं तू बेहतरीन ख्याल दिता रोजाना होने में करें आवेन एक ड्यूटी लावन बाकी सारे बह रहे बोर्ड के दरख्त ले सारे खेलन बह रहे एक जमान उन्होंने जहन एक ख्याल आया ऊँ छू अरे बाप ये करूँ एक कितने के थला बनाऊँ तो कुर्सियाँ रखूँ अपना एक बादशाह बनाऊँ जड़ा ही अपने जो बासी वेला हो इत बासी बाकी चारों के नाल गपशप लैसूँ तो उन्हें थला बनाए तो कुर्सियाँ शुर्सियाँ नाल रख दी खट चार पाई वगैरह सैट कर दी जिंदी एक दी डिप्टी माल दे रो उन बाकी डा उत्थे बवेन तो उन्हें आखा एक अपना ना जो जहीन बंदा हो अपने जो अकलमंद दना बंदा हो बादशाह बना रहे उन्हें आखिर यार इतना तू सब सारी जिंदगी ये ख्याल नहीं आया कि जरा कट्ठे माल कत चराव वाला तय सब भी तो लिया तो तू बादशाह बन बन उकू बादशाह बना दी तूने बाकी इर्द गिर्द में गप शप लावे नाल चाल एक जमाना सका सारे रोटियां चाह देवे ना कि तुसा रोटी डू चाह देवे तुसा इंदा त्रै त्रै चार चार रोटियां चाह जिते तुसा एक पानी की बोतल भर आते उत्थे डू लै आनी उन्हें आखो वह किमें
ਉਹ ਸਾ ਕਿ ਡੇੜਾ ਹੀ ਲੰਘਦਾ ਡਰਦਾ ਬੰਦਾ ਵੈਸੇ ਆਪਾਂ ਕੋਈ ਸੱਟ ਬਲੈਸੂ, ਰੋਟੀ ਖਵਾਸੂ, ਪਾਣੀ ਪਿਲਾਸੂ। ਉਹ ਇੱਕ ਬਾਦਸ਼ਾਹ ਦਾ ਘਰ ਜੋ ਆਈ ਉਹਦੀ ਸੋਚ ਉਹ ਬਾਦਸ਼ਾਹਾਂ ਵਾਲੀ ਆਈ। ਉਹ ਕੁ ਬਲਾਵੇਂ ਰੋਟੀ ਖਵਾਵੇਂ, ਡੇੜਾ ਹੀ ਆਵੇ, ਉਹ ਬਲਾਵੇਂ ਰੋਟੀ ਖਵਾਉਣ, ਪਾਣੀ ਪਿਲਾਵੇ। ਕੁਝ ਦਿਨਾਂ ਬਾਅਦ ਜ਼ਹਿਨ 'ਚ ਰੱਖੋ ਕਿ ਖਰਚੇ ਕਰੋ ਤਾਂ ਚਰਚੇ ਥੀਨੇ, ਜਿਹੜੇ ਚਰਚੇ ਥੀਨੇ ਵੱਲ ਪਰਚੇ ਥੀਨੇ। ਖਰਚੇ ਕਰਨ ਲੱਗ ਗਿਆ ਅਤੇ ਇਲਾਕੇ 'ਚ ਉਹਨਾਂ ਦੀ ਮਸ਼ਹੂਰੀ ਥੀ ਗਈ। ਉਡੂ ਜਿਹੜਾ ਕੁਮਾਰ ਦਾ ਬਾਲ ਬਾਦਸ਼ਾਹ ਦੇ ਘਰ ਆਈ, ਉਹ ਬੜਾ ਪਰੇਸ਼ਾਨ, ਬਈ ਈ ਕੁ ਮੈਂ ਕਿਵੇਂ ਕਰਾਂ। ਉਹਨਾਂ ਦੀ ਜਿਹੜੀ ਚਰਚਾ ਦੀ ਗੱਲ ਹੈ, ਟੁੱਟਦੀ ਟੁੱਟਦੀ ਬਾਦਸ਼ਾਹ ਦੇ ਕੰਨੇ ਬਣ ਪਈ। ਜਿੱਥੇ ਕਿਹੜੇ ਬਾਨਿਆਂ ਮਹਿਫਿਲ 'ਚ ਗਏ ਨੇ, ਹੀ ਦੇ ਨਾਲ ਇੱਕ ਲੱਕੜ ਆ ਰਾਜ ਲੱਕੜੀਆਂ ਕਾਟਾ ਦਾ ਘਰ ਦਾ ਗੁਜ਼ਰ ਬਸਰ ਕਰਿਆਂਦਾ। ਉਹ ਇੱਕ ਜਮਾਨ ਲੱਕੜੀਆਂ ਕੱਟਿਆ ਦਾ ਖੜਿਆ ਤੂੰ ਕੋਈ ਇੱਕ ਹੀਰਾ ਮਿਲ ਗਈ। ਉਸ ਹੀਰਾ ਨਾਲ ਵਾਲੇ ਬੰਦੇ ਕੋ ਦਿੱਤਾ ਕਿ ਯਾਰ ਤੂੰ ਘਰ ਮੈਂ ਨਾ ਪੀਏ, ਇਹ ਆਪਦੀ ਘਰ ਮੇਰੀ ਬੇਗਮ ਕੋ ਦੇ ਦੇਵੇਂ, ਆਪਦੀ ਭਾਬੀ ਕੋ ਦੇ ਦੇਵੇਂ। ਉਹ ਕੋ ਆਖੇ ਰੱਖੇ ਸੀ ਅਤੇ ਮੈਂ ਨਾ ਪੀਆਂ। ਉਹ ਜਿਹੜਾ ਬੰਦਾ ਇਹਨੂੰ ਉਸ ਹੀਰੇ ਦੇ ਉੱਤੇ ਨਾ ਬੇਈਮਾਨ ਥੀ ਗਿਆ। ਚਲੋ ਉਹ ਜਿਹੜਾ ਲੱਕੜੀ ਕੱਟ ਘਰ ਗਿਆ, ਜ਼ਾਲ ਕੋ ਜੀ ਕੁਛ ਇੱਦਾਂ ਇੱਧਰ ਭੇਜੀ ਹੋ ਸਕਾ, ਇਹ ਹੀਰਾ ਸਕੋ ਨਾ, ਇਹ ਤਾਂ ਨਹੀਂ। ਉਸ ਨਾ ਹੀਰਾ ਰੱਖ ਲਿਆ ਤਾਂ ਇੱਕ ਮਿੱਟੀ ਦਾ ਗਲੋਲਾ ਬਣਾ ਤਾ ਉਗੜੇ ਦਿੱਤੋ ਸੀ। ਉਹ ਸਕੇ ਇਹ ਤਾਂ ਨਹੀਂ, ਮੈਂ ਤਾਂ ਹੀਰਾ ਦਿੱਤਾ ਸੀ। ਉਹ ਸਕੋ ਨਾ ਮੇਰੇ ਕੋਲ ਤਾਂ ਇਹ ਪਹੁੰਚਿਆ। ਚਲੋ ਉਸ ਕੋ ਚੰਗਾ ਭੱਲਾ ਮਾਰਾ, ਮਾਰਨ ਤੋਂ ਬਾਅਦ ਕੀ ਆ ਉਹਦੇ ਕੋਲ, ਉਹ ਸਕੋ ਕੋਈ ਨਾ ਤਾਂ ਮੈਂ ਕਿਉਂ ਦਿੱਤਾ, ਮੈਂ ਤਾਂ ਹੀਰਾ ਦੇ ਗਿਆ। ਹੁਣ ਤਰੀਹਾਂ ਦੀ ਬਹਿਸ ਹੋਵੇ, ਜਿਹੜਾ ਲੱਕੜ ਆ ਰਿਹਾ ਉਹ ਆਖੇ ਤੱਕ ਮੈਂ ਹੀਰਾ ਦਿੱਤਾ, ਉਹ ਆਖੇ ਮੈਂ ਉਹ ਹੋਈਦਾ ਤੇਰੀ ਘਰ ਵਾਲ ਕਢੇ ਆ। ਉਹ ਸ਼ੋਧੀ ਡਿੱਠਾ ਹੋਵੇ ਤਾਂ ਉਹਦੇ ਕੋਲ ਤਰੇੜੀ ਗੱਲੋਂ ਲਈ ਗਈ, ਉਹ ਤਾਂ ਉਹ ਰੱਖ ਲਈ ਸੀ। ਚਲੋ ਉਹਨਾਂ ਤਰੀਆ ਜਿਹੜਾ ਲਿਆ ਤੇ ਅਸਲ ਬਾਦਸ਼ਾਹ ਕੋਲ ਪਹੁੰਚ ਗਿਆ, ਜਿਹੜਾ ਉਸ ਸ਼ਾਹੀ ਦਾ ਬਾਦਸ਼ਾਹ ਆਏ। ਹੁਕਮਾਂ ਤੇ ਹਾਲ ਗਾਲ ਸੁਣੋ ਨੇ, ਉਸ ਇੱਕ ਜਮਾਨਾ ਪੇਸ਼ੀ ਪਾਤੀ, ਬਈ ਜਮਾਨਾ ਤਰੇ ਚਾਰ ਜਗਾਨਾ ਵਹਿੰਦੇ ਰਹੇ, ਫੈਸਲਾ ਨਾ ਥੀ ਸੰਗਾ। ਇੱਕ ਜਮਾਨਾ ਉਹਦੀ ਥੁਗਰੂ ਲੰਘਦੇ ਆ ਨਾ ਦੁਪਹਿਰਾਂ ਦੇ ਟਾਈਮ, ਉਥਾਂ ਹੀ ਕਿਹੜੀ ਉਹ ਬੂਹੇ ਦਾ ਦਰਖਤ ਹੈ ਜਿਹਦੇ ਥੱਲੇ ਉਹ ਬਾਲ ਬਾਂਧਾ ਬਾਦਸ਼ਾਹ ਹੀ ਬਣਾ ਤੇ। ਹੁਣ ਜਮਾਨਾ ਲੰਘੇ ਵੈਂ ਤਾਂ ਉਸ ਬੰਨਾ ਉਹਨਾਂ ਨਾਲ ਵਾਲਾ ਬੇਲੀਆਂ ਕੋ ਆਖਿਆ ਕਿ ਇਹਨਾਂ ਕੋ ਸਾਡਾ ਵਿਹੋਰਾ, ਉਹਨਾਂ ਕੋ ਸਾਡਾ ਸਾ ਕੀ ਰੋਲ ਹੋ ਸਕੀ, ਬਾਦਸ਼ਾਹ ਦਰਮਾਨੇ ਪਏ ਉਹ ਸਾਡਾ ਇੱਕ ਫੈਸਲਾ ਕਰਨੇ। ਉਹਦਾ ਕੀ ਆ ਫੈਸਲਾ, ਉਹ ਸਕੇ ਇਵੇਂ ਗੱਲ ਹੈ, ਉਹ ਸਕੇ ਇਹ ਕਰੋ ਤੁਸਾਂ ਨਾ ਹੀਰਾ ਡਿੱਠਾ ਅਤੇ ਹੀਰੇ ਦੀ ਸ਼ਕਲ ਬਣਾ ਤਾ ਲਿਆ। ਹੁਣ ਕੁਮਾਰ ਦੀ ਜਿਹੜੀ ਉਹਦੀ ਲੱਕੜਾ ਦੇ ਜ਼ਾਲ ਹੈ, ਉਹ ਤੈਂ ਹੀਰਾ ਡਿੱਠਾ ਹੋ ਸਕੇ, ਜੇ ਸ਼ਮਕ ਜਿੱਤੇ ਨਾ ਮੈਂ ਤਾਂ ਉਹ ਡਿੱਠੀ ਹੋ ਸਕਾਂ, ਤੂੰ ਦੀ ਬੜਾਵਾ। ਉਹ ਸਕਾ ਜਿਹੜੀ ਚੀਜ਼ ਤੱਕ ਲੱਕੜਹਾਰੇ ਦੀ ਲੱਭੀ ਹੈ, ਲੱਕੜਹਾਰੇ ਕੋ ਆਖੇ ਤੂੰ ਦੀ ਸ਼ਕਲ ਬੜਾਵਾ। ਉਹ ਸਕ ਅਗਲੇ ਕੋ ਕੋਸੀ ਜਿਹੜੀ ਚੀਜ਼ ਤੱਕ ਲੱਕੜਹਾਰੇ ਦਿੱਤੀ ਹੈ, ਤੂੰ ਦੀ ਸ਼ਕਲ ਬੜਾਵਾ। ਹੁਣ ਤਰੀਹਾਂ ਦੇ ਸ਼ਕਲਾਂ ਆ ਗਏ ਆ, ਔਰਤ ਕੋਲ ਜਿਹੜੀ ਚੀਜ਼ ਹੈ ਉਹਦੀ ਸ਼ਕਲ ਨਾ ਮਿਲੇ, ਬਾਕੀ ਦੂ ਦੀ ਸ਼ਕਲਾਂ ਮਿਲੇ। ਉਹ ਸਕਾ ਮਤਲਬ ਉਸ ਕੋ ਲੱਭੀ ਹੈ ਵਾਕੀ ਇਹ ਚੀਜ਼, ਔਰ ਉਸ ਕੋ ਵਾਕੀ ਇਹ ਚੀਜ਼ ਦਿੱਤੀ ਹੈ, ਲੇਕਿਨ ਉਹਦੇ ਕੋਲ ਨਹੀਂ ਪਹੁੰਚੀ। ਉਹ ਸਕਾ ਤੈਂ ਤਾਰੇ ਕੋਲ ਸਕੋ ਨਾ ਮੇਰੇ ਕੋਲ ਕਹਿ, ਉਸ ਨਾਲ ਜਿਹੜੇ ਬੈਠੇ ਹਨ ਅਯਾਲ ਮਾਰਕ ਉਹਨਾਂ ਕੋਲ ਵਧੀਆ ਵਧੀਆ ਸੋਟੀਆਂ, ਉਹਨਾਂ ਸਕੋ ਪੁੱਠਾ ਕਰੋ ਹੀ ਕੁਦਾਈ, ਉਹ ਕਦੇ ਡੂ ਮਰੋ ਨੇ ਉਸ ਹੀਰਾ ਘੱਟ ਰੇੜੀ ਤਾਂ ਮਾਮਲਾ ਹੱਲ ਥੀ ਗਿਆ। ਕੋਈ ਜਮਾਨਾ ਬਾਅਦ ਬਾਦਸ਼ਾਹ ਕੋਲ ਗਾਲ ਪਹੁੰਚੀ, ਬਾਦਸ਼ਾਹ ਆ ਗਿਆ ਵੀ ਉਹ ਜਿਹੜੇ ਬੰਦਾਂ ਦੀ ਪੇਸ਼ੀ ਆਈ ਉਹ ਨਹੀਂ ਆਉਂਦੇ ਅੱਜ ਕੱਲ੍ਹ, ਉਹ ਸਕਦੇ ਉਹਨਾਂ ਦਾ ਮਾਮਲਾ ਫਲਾਣੇ ਬਾਦਸ਼ਾਹ ਹੱਲ ਕਰ ਦਿੱਤੇ। ਉਹ ਸਕ ਹੋਵੇ ਕੋਈ ਬਾਹਰਾਂ ਦਾ ਹਾਲ ਤਾਂ ਸਾਰੇ ਫੈਸਲੇ ਕਰੇ, ਉਹ ਸਕ ਮੈਂ ਤੇ ਸਾਡਾ ਜਿਹੜੇ ਲੋਕ ਡੂ ਬੰਦੇ ਸੱਡਣ ਗਏ ਤਾਂ ਕੋਈ ਬਾਹਰ ਦੇ ਨਾਲ ਜਿਹੜੇ ਬੈਠੇ ਹਨ ਮਾਰ ਕੇ ਸੋਟੇ ਚਾਹ ਤੇ। ਉਹ ਸਕ ਓਏ ਚੱਲ ਤਾਂ ਕੋਈ ਬਾਦਸ਼ਾਹ ਸਜਾਉਂਦਾ ਵੀ ਹੈ, ਉਹ ਸਕ ਤੈਂ ਸਾਡੇ ਬਾਦਸ਼ਾਹ ਕੋ ਚੱਲ ਹੋਏ ਆਖੇ ਉਹ ਆਖੇ ਉਹਨਾਂ ਪੱਕੇ ਤੋਂ ਉਹਦਾ ਲੇਤਰਾ ਕੀਤਾ। ਲੇਤਰਾ ਕਰਨ ਤੋਂ ਬਾਅਦ ਉਹ ਵਾਪਸ ਗੋਰ ਕੇ ਬਾਦਸ਼ਾਹ ਫੌਜ ਭੇਜੀ, ਬਵਾਈ ਤੋਂ ਗੁਲਾਇਆ ਉਹ ਫੌਜ ਉਹ ਲੰਮਣ ਆਈ। ਉਹ ਸਕਾ ਮੈਂ ਨਹੀਂ, ਮੈਂ ਤਾਂ ਮੇਰੇ ਨਾਲ ਮੇਰੀ ਫੌਜ ਹੀ ਵੈਸੇ। ਉਹ ਸਕਾ ਚਲੋ ਬਾਦਸ਼ਾਹ ਕੋਲ ਪਹੁੰਚ ਗਿਆ, ਬਾਦਸ਼ਾਹ ਕਹੀ ਇਵੇਂ ਤੂੰ ਮੇਰੀ ਬਾਦਸ਼ਾਹੀ ਦੇ ਵਿੱਚ ਬਾਦਸ਼ਾਹ ਹੀ ਬੜੇ ਬੈਠੇ। ਉਹ ਸਕਾ ਉਹਨਾਂ ਮੈਂ ਬਾਦਸ਼ਾਹ ਨਹੀਂ, ਬਾਦਸ਼ਾਹ ਨਹੀਂ ਬੜਾ ਹੀ ਬੈਠਾ, ਮੈਂ ਤਾਂ ਇੱਥੇ ਵੈਸੇ ਅਸਾਂ ਇਕੱਠੇ ਸੀ ਬਾਨੇ ਬੋਰਡ ਦੇ ਦਰਖਤ ਲੈ ਤੇ ਬੈਠੇ ਨਾ ਦੇ। ਉਹ ਸਕੇ ਇਵੇਂ ਮੇਰੇ ਇੱਕ ਦਰਬਾਰ ਦਾ ਫੈਸਲਾ ਤੈਅ ਕੀਤਾ। ਉਹ ਸਕੇ ਬਿਲਕੁਲ ਕੀਤਾ। ਉਹ ਸਕਾ ਮੇਰੇ ਬੰਦੇ ਗਏ ਤਾਂ ਉਹਨਾਂ ਕੋ ਮਰਵਾਏ ਹੀ। ਉਹ ਸਕਾ ਹਾਂ ਉਹਨਾਂ ਤੂੰ ਦੜਾਕ ਨਾਲ ਗੱਲ ਕੀਤੀ, ਇਹਨਾਂ ਕੋ ਬਰਦਾਸ਼ਤ ਨਹੀਂ ਥਈ, ਉਹਨਾਂ ਮਾਰ ਦਿੱਤਾ। ਉਹ ਸਕਾ ਅੱਛਾ, ਉਹ ਸਕੇ ਇੱਕ ਫਾਂਸੀ ਤੇ ਲਾ ਦਿਓ। ਬਾਦਸ਼ਾਹ ਦੀ ਜ਼ਾਲ ਨਾਲ ਬੈਠੀ ਸੁਣਦੀ ਹੈਗਾ,
ਉਹ ਸਾਕਾ ਵੀ ਬਾਦਸ਼ਾਹ ਬੜਾ ਗੁੱਸੇਲਾ ਹੈ, ਇਹ ਜਿਹੜਾ ਫੈਸਲਾ ਕੀਤਾ ਬੈਠਾ ਇਹਦੇ 'ਤੇ ਅਮਲ ਕਰਿਆ ਸੀ। ਉਹ ਫੌਰਨ ਭੱਜੀ ਉਸ ਦਾਈ ਕੋ ਸਾਡਾ ਅਤੇ ਉਹ ਵਰਕਾ 'ਚ ਆਇਆ। ਵਰਕਾ 'ਚ ਆ ਤਾਂ ਬਾਦਸ਼ਾਹ ਕੋ ਕਹਿੰਦੀ ਇਹ ਪੜ੍ਹ ਕੇ ਲਿਖੋ ਹੈ, ਬਾਦਸ਼ਾਹ ਉਹ 'ਤੇ ਲਿਖੋ ਹੋਇਆ ਦੁੱਧ ਬੁੱਧਾਂ ਦੇ ਅਸਰ ਨਹੀਂ ਆਉਂਦੇ, ਤੁਖਮਾਂ ਦਾ ਕਿਉਂ ਅਸਰ ਆਉਂਦਾ? ਉਸ ਕਾ ਬਾਦਸ਼ਾਹ ਸਲਾਮਤ ਦੁੱਧ ਦੁੱਧਾਂ ਦੇ ਅਸਰ ਹੁੰਦੇ ਨੇ, ਮੈਂ ਤਾਂ ਗੱਲ ਕੀਤੀ ਕੋਈ ਤੁਖਮਾਂ ਦਾ ਵੀ ਅਸਰ ਹੁੰਦਾ, ਤੂੰ ਕਹਿਣਾ ਵਾ ਕਹਿੰਦਾ ਦੁੱਧ ਬੁੱਧਾਂ ਦੇ ਅਸਰ ਹੋਣੇ, ਇਹ ਤੁਹਾਡਾ ਪੁੱਤਰੇ। ਉਸ ਆਖੋ ਕਹਿੰਦਾ ਮੈਰਾ ਕੀ ਡੂਏ, ਦਾਈ ਕੋ ਖੋ ਸੀ ਦਾਈ ਆਖਾ ਵਾਕਈ ਮੈਂ ਬਦਲਾਇਆ ਬਾਦਸ਼ਾਹ ਕੋ ਆਪਣੇ ਗੋਲ ਬੁਲਾਇਆ, ਕਿਉਂਕਿ ਜਿਹਦੇ 'ਚ ਜਿਹੜੀ ਚੀਜ਼ ਦੀ ਹੋਵੇ ਨਾ ਤੁਖਮ, ਯਾਨੀ ਕਿ ਨਸਲੀ ਜਿਹੜੇ ਨੇ ਨਾ ਲੋਕ, ਉਹ ਚਾਹੇ ਭੁੱਖੇ ਹਾਲਾਤ ਦੇ ਵਿੱਚ ਵੀ ਹੋਵੇ ਨਾ, ਉਹਨਾਂ ਦਾ ਲਹਿਜਾ, ਉਹਨਾਂ ਦਾ ਗਾਲ ਕਰਨ ਦਾ ਅੰਦਾਜ਼, ਉਹਨਾਂ ਦਾ ਬਵਣ ਦਾ ਅੰਦਾਜ਼ ਪਤਾ ਚੱਲਦਾ। ਜਿਹੜੇ ਹੁਣ ਨਾ ਵਕਤ 'ਚ ਕਿਹੜਾ ਪੈਸਾ ਆ ਗਿਆ ਅਤੇ ਤੂੰ ਤੜਾਕ ਨਾਲ ਅਤੇ ਬਦਮਾਸ਼ੀਆਂ 'ਤੇ ਆ ਗਏ, ਉਹ ਨਸਲੀ ਲੋਕ ਨਹੀਂ ਹੁੰਦੇ। ਲਿਹਾਜ਼ਾ ਕੋਸ਼ਿਸ਼ ਕਰੋ ਨਸਲੀ ਲੋਕਾਂ ਦੇ ਨਾਲ ਤਾਲੁਕ ਰੱਖੋ। ਅਗਲੀ ਕਹਾਣੀ ਤੱਕ ਮੈਂ ਕੋਈ ਇਜਾਜ਼ਤ ਦੇ ਸੋ, ਉਸ ਵਕਤ ਤੱਕ ਅੱਲਾ ਨੇ ਗਿਆ ਵਾਂ।